सिफारिश ते पैसे तो बिना किसी नूं जॉब मिलती नहीं, असी कुछ नहीं कर सकते। आई एम सॉरी। और रब्बा मेरे पुत्त नूं पैरा सिर कर दे, मैं तो जिंदगी च नहीं कुछ कर सकिया। आया पुत बह जा। सताल पुत। ओ की बने पुत जेड़ी तू नौकरी वास्ते गया सी? कुछ नहीं बापू, ओदा कुछ नहीं बनया, बस उत्थे वड्डे वड्डे अफसरां दी सिफारिशां आईयां होईयां सी बापू, पढ़ाई वाले दी तां कोई पुछ गिछ ही नहीं सी। तेरा पुत फिर फाड़ी रह गया बापू। ओ चल कोई ना, ते सच आ इक तू बाहर जाण दे बारे कहिंदा सीगा, ओदा की बनया? ਉਹਦਾ ਵੀ ਨਤੀਜਾ ਆ ਗਿਆ ਸੀ ਬਾਪੂ, ਉੱਧਰ ਵੀ ਨਹੀਂ ਕੁਝ ਬਣਿਆ। ਇੰਨਾ ਪੜ੍ਹ ਲਿਖ ਕੇ ਵੀ ਕੁਝ ਨਹੀਂ ਪੱਲੇ, ਹੁਣ ਤਾਂ ਪਿੰਡ ਵਾਲੇ ਵੀ ਤਾਨੇ ਮੇਨੇ ਮਾਰਦੇ ਆ, ਹਰੇਕ ਬੀਹੀ ਹਰੇਕ ਸੜਕ 'ਤੇ, ਬਸ ਤਾਨਿਆਂ ਤੋਂ ਸਿਵਾਏ ਹੋਰ ਕੁਝ ਨਹੀਂ ਬਾਪੂ। ਡਿਗਰੀਆਂ ਪਈਆਂ ਦੀਆਂ ਪਈਆਂ ਰਹਿ ਗਈਆਂ। ਇੱਕ ਤਾਂ ਮੇਰਾ ਜੀ ਕਰਦਾ ਬਾਪੂ ਆ ਨਾਲ ਸ਼ਹਿਰ ਵਾਲੀ ਫੈਕਟਰੀ 'ਚ ਕੰਮ ਕਰਨ ਲੱਗ ਜਾ, ਉੱਥੇ ਦਿਹਾੜੀ ਕਰ ਲੈਂਦਾ ਬਾਪੂ। ना पुत, तू आ दिहाड़ी वाली गल नहीं करनी। ओ पुत दिहाड़ियां करके मैं की कमा लिया? देख पुत तू फार्म फूर्म भरदा रहा कर, ओए आपा फार्म भरने जोगे तो हैगे आ। बापू कुछ तो घरे आऊगा। नहीं नहीं पुत, नहीं नहीं, बस तू फार्म फूर्म भरदा रह, ते कदे दा रब अपनी सुनूगा। चल बापू देख दिया फिर की बनदा। चल तू हुण रोटी रोटी खा के आराम कर ला। तू भी आराम कर लिया कर बापू। ओए आ सुना भाई करनैल सिया, सारा दिन मत्था ही मारी जाना, दो घड़ी आराम भी कर लिया कर। अरे बह जा। ओ बस महा कर दी है बकरी, अच तां खून वाली है, कई बार थां सुन दे ना वड्डे जाना। होर सुना भाई परिवार किवें आ? ठीक है भाई सारे। ओ सुख दी पढ़ाई पूरी होगी? हाँ भाई होगी पढ़ाई तो पूरी। होती की कर रहे अजकल? बस करना की है भाई, बेला तो रहा फिरदा, फार्म भरी जांदा, नौकरी कोई मिलती नहीं। भाई नौकरियां तो तैनू पता ही है अपनी सरकारां दा, जा तो सिफारिश चलदी है जा पैसा। सही गल है भाई तेरी भी। पढ़े लिखे जवाक धक्के खांदे फिरदे आ, मैं तो कहना मुंडे नू बाहर तोर दे, मौज करू मौज। भाई फाइलां भी लाईयां सी बाहरलियां, ਉਹਦਾ ਵੀ ਨਹੀਂ ਕੁਛ ਬਣਿਆ। ਤਾਂ ਫਿਰ ਬਾਈ ਇੱਕ ਤਰੀਕਾ ਹੋਰ ਵੀ ਆ, ਕੋਈ ਆਈਲੈਟਸ ਵਾਲੀ ਕੁੜੀ ਦੇਖ ਕੇ ਸੁੱਖ ਦਾ ਉਹਦੇ ਨਾਲ ਵਿਆਹ ਕਰ ਦਿਓ, ਆਪੇ ਬਾਹਰ ਚਲਿਆ ਜਾਊ, ਪਰ ਪੈਸਾ ਤਾਂ ਲੱਗੂ ਤਕਰੀਬਨ 20-25 ਲੱਖ। 20-25 ਲੱਖ ਬਾਈ? ਬਾਈ ਤੈਨੂੰ ਵੀ ਪਤਾ ਡੇਢ ਤਾਂ ਕਿੱਲਾ, 20-25 ਲੱਖ ਕਿੱਥੋਂ ਲਿਆਊਂਗਾ ਮੈਂ? ਬਾਕੀ ਸਾਨੂੰ ਤਾਂ ਕੋਈ ਵਿਆਜ 'ਤੇ ਵੀ ਨਹੀਂ ਪੈਸੇ ਦਿੰਦਾ। ਉਹ ਵੇਚ ਦਿਓ 1.5 ਕਿੱਲਾ, ਜ਼ਮੀਨ ਤਾਂ ਆਖਰ ਨੂੰ ਫੇਰ ਬਣ ਜੂ, ਬੱਚੇ ਦਾ ਵੀ ਭਵਿੱਖ ਬਣੂ, ਨਾਲੇ 2-4 ਸਾਲਾਂ 'ਚ ਪੈਸਾ ਬਹੁਤ ਕਮਾ ਲੂ, ਚਾਹੇ 4 ਕਿੱਲੇ ਲੈ ਲਈ ਫਿਰ। ਨਾ ਬਾਈ ਜ਼ਮੀਨ ਨਹੀਂ ਵੇਚੀ ਜਾਣੀ, ਨਾ ਜੇ ਮੈਂ 1.5 ਕਿੱਲਾ ਵੇਚਤਾ ਫਿਰ ਸੁੱਖ ਦੇ ਨਾਂ ਕੀ ਰਹਿ ਜੂ ਬਾਈ? ਚਲੋ ਠੰਡੇ ਦਿਮਾਗ ਨਾਲ ਸੋਚ ਲਈ, ਆਖਰ ਨੂੰ ਭਾਈ ਭਾਈ ਦੇ ਕੰਮ ਆਉਂਦਾ, ਜੇ ਕੋਈ ਮੇਰੇ ਲਾਇਕ ਸੇਵਾ ਹੋਈ ਤਾਂ ਦੱਸੀ। ਚਾਹ ਤਾਂ ਪੀ ਜਾਂਦਾ ਬਾਈ। ਬਸ ਬਾਈ ਬਸ। ਆ ਗਿਆ ਬਾਪੂ। ਹਾਂ ਪੁੱਤ ਆ ਗਿਆ, ਕਰ ਲਈ ਤਿਆਰੀ? ਹਾਂ ਤਿਆਰੀ ਹੈ ਬਾਪੂ। ਇੱਕ ਬਾਪੂ 50,000 ਰੁਪਇਆ ਚਾਹੀਦਾ ਜੀ। 50,000 ਰੁਪਇਆ ਕੀ ਕਰਨਾ? ਫੀਸ ਜੀ ਭਰਨੀ ਸੀ।
आ पिछले हफ्ते तो फीस भरी है। बापू फीस एक बार भरना थोड़ी सरदा है, पेपर ने हुण उहदी भरनी है। पुत्र दिल लाके पढ़ी, एवं नहीं फजूल खर्ची करते होंगे। मैं बहुत पढ़दा बापू, तैनू बड़ा पता। ते पैसे पूसे दी परवाह ना मन्ने कर, अलमारी च पिया सी 1,00,000 रुपया, एक गुट्टी लै जानी सी। ठीक है बापू, लै जाना मैं। हाँ दिल लाके पढ़ी पुत्र, अपने सुख ने पढ़ाई पूरी भी कर ली। ओ मैं होर कोर्स करी जाना बापू। एक होर चक ला यार, दोबारे फिर मंगते फिरांगे नहीं बापू तो। चंगा बापू चलता का आ जाओ। ठीक है पुत्रा, ठीक है। वो छेती गेड़ा मार ले कर पुत्रा। ओ बापू मेरा गेड़ा जी नहीं करता पिंड गेड़ा मारन, चंगे नंबरां वास्ते मेहनत बहुत करनी पैंदी है। वो मेहनत तां मैं भी बहुत करदा, अज करनैल दे घर जाल बछा के आया, जब तक दोबारा फेरी पाएगा 1.5 किला तेरे ना फोर बोलू। चल चंगा बापू चलदा। ठीक है शेरा जा। बापू आ चाचा की मैं सी। ओए ओ ता पुत तेरे बारे पूछना आया सी, भी सुख दा कुछ बन गया कि ना। अच्छा ते उन्हें ना मैनू एक गल होर दसी है। की बापू? वो कहना भी तुसी आईलैट्स वाली कुड़ी लभ के ਉਹਦੇ ਨਾਲ ਸੁੱਖ ਦਾ ਵਿਆਹ ਕਰਕੇ ਉਹਨੂੰ ਬਾਹਰ ਤੋਰ ਦਿਓ। ਬਾਪੂ 15-20 ਲੱਖ ਰੁਪਇਆ ਚਾਹੀਦਾ। ਉਹ ਪੁੱਤਾਂ ਜਿਹੜਾ 1.5 ਕਿਲੋ ਲੈ ਗਿਆ ਉਹਨੂੰ ਵੇਚ ਕੇ ਆਪਾਂ ਪੈਸੇ ਭਰ ਦਿਆਂਗੇ, ਇੰਨੇ ਨਾਲ ਨਾਲੇ ਤੂੰ ਬਾਹਰ ਵਗ ਜਾਏਗਾ, ਨਾਲੇ ਆਪਣੀ ਜੂਨ ਸੁਧਰ ਜੂ। ਜ਼ਮੀਨ ਵੇਚਣੀ ਪੈਣੀ ਆ ਬਾਪੂ। ਉਹ ਦੇਖ ਪੁੱਤ, ਜਦੋਂ ਕੱਲ੍ਹ ਨੂੰ ਤੇਰਾ ਵਿਆਹ ਹੋਇਆ ਜ਼ਮੀਨ ਤਾਂ ਉਦੋਂ ਵੀ ਵੇਚਣੀ ਪੈਣੀ ਆ। ਹੁਣ ਆਪਣੇ ਦੋਨੇ ਕੰਮ ਹੁੰਦੇ ਨੇ, ਨਾਲੇ ਤਾਂ ਤੂੰ ਕੰਮ 'ਤੇ ਲੱਗਦਾ ਨਾਲੇ ਤੇਰਾ ਵਿਆਹ ਹੁੰਦਾ। ਬਾਪੂ ਕਿਤੇ ਉਹ ਕੰਮ ਨਾ ਹੋ ਜੇ, ਜ਼ਮੀਨ ਵੀ ਵਿਕ ਜੇ, ਪੈਸਾ ਵੀ ਨਾ ਪੱਲੇ ਰਹੇ, ਅਤੇ ਮੈਂ ਵੀ ਉਰੇ ਟੱਕਰਾਂ ਮਾਰਦਾ ਫਿਰਦਾ ਰਹਾਂ। ਉਹ ਨਹੀਂ ਨਹੀਂ ਪੁੱਤ, ਇਹ ਗੱਲਾਂ ਐਂ ਨਹੀਂ ਹੁੰਦੀਆਂ, ਇਹ ਤਾਂ ਜਵਾਨਾਂ ਦੇ ਸੌਦੇ ਹੁੰਦੇ ਨੇ, ਅਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਵਿਸ਼ਵਾਸ ਦੀ। ਚੱਲ ਬਾਪੂ, ਤੂੰ ਤਾਂ ਚਾਚਾ ਜੇ ਕਹਿੰਦੇ ਹੋ ਤਾਂ ਸਿਆਣੀ ਗੱਲ ਹੀ ਕਰਦੇ ਹੋ ਉਹਦੇ। ਬਾਕੀ ਤੇਰਾ ਚਾਚਾ ਆਪਾਂ ਨੂੰ ਕੋਈ ਗਲਤ ਰਿਹਾ ਨਹੀਂ ਦਿੰਦਾ, ਮੈਂ ਕਰਦਾ ਤੇਰੇ ਚਾਚੇ ਨਾਲ ਗੱਲ, ਖੋਰੇ ਕੋਈ ਉਹਦੇ ਹੱਥ 'ਚ ਹੀ ਰਿਸ਼ਤਾ ਹੋਵੇ, ਉਹ ਨਾਲੇ ਉਹ ਆਪਾਂ ਨੂੰ ਤਾਂ ਜ਼ਮੀਨ ਦੇ ਪੈਸੇ ਹੀ ਵਧੀਆ ਦਵਾ ਦੂਗਾ। ਚੱਲ ਬਾਪੂ ਜਿਵੇਂ ਤੁਹਾਨੂੰ ਚੰਗਾ ਲੱਗੇ, ਸੱਦ ਲਈ ਚਾਚੇ ਨੂੰ, ਕਰ ਲਈ ਗੱਲ। ਠੀਕ ਹੈ ਮੈਂ ਚੱਲਦਾ ਬਾਪੂ। आ जा करनैल सिंह, लंघिया भाई लंघिया, आ बैठ। वो ठीक है? वधिया भाई, बधाइयां भाई तैनू नवे ट्रैक्टर दियां। ओ परमात्मा तैनू भी बधावे मेरा। और फसल बाड़ी वधिया? हां सब ठीक है। और दस किवें आउणे होए? मैं तां भाई तेरे लवे एक काम आया सी। दस दस खुल के दस यार। ओ तू सुख बारे कोई बाहर जाण वाली कुड़ी वाली गल नहीं कीती सी? अच्छा अच्छा वो दिन वाली गल। हाँ ठीक ठीक, असीं वो गल दी कीती सी घरे रह। अच्छा ते सानू तेरी गल ठीक लगी। ते लब्भी कोई कुड़ी आई लैट्स वाली? कुड़ी तां भाई मिल गई, ते पैसे चाहीदे सीगे। हुण मैं तेरे लई आई आया सीगा भी जे कोई जमीन दा गाहक हैगा तां। वो तू गाहकां नू साडा डंडोरी पिट के देगा, घर दी गल घर च रह जू, आपां रख लांगे जमीन, ਨਾਲੇ 2-4 ਸਾਲਾਂ ਦੀ ਤਾਂ ਗੱਲ ਆ, ਸੁੱਖ ਨਾਲ ਸੁੱਖ ਚੰਗੇ ਪੈਸੇ ਕਮਾਉਣ ਲੱਗ ਜੂ, ਅਤੇ ਮੈਂ ਤੁਹਾਨੂੰ ਤੁਹਾਡੀ ਜ਼ਮੀਨ ਵਾਪਸ ਦੇ ਦੂੰਗਾ। ਚੱਲ ਬਾਈ ਜਿਵੇਂ ਤੈਨੂੰ ਠੀਕ ਲੱਗੇ। ਦੱਸ ਫਿਰ ਕੀ ਹਿਸਾਬ ਕਿਤਾਬ ਦੇਵਾਂ? ਮੁੱਲ ਤਾਂ ਬਾਈ ਉਹਦਾ 35 ਲੱਖ ਰੁਪਏ ਦੇ ਦੇ। ਉਹ ਰੇਤਲੀ ਜ਼ਮੀਨ ਤੇਰੀ, ਭਲਾ ਕੌਣ ਦਿਊ ਤੈਨੂੰ ਉੱਥੇ 35 ਲੱਖ? ਰੱਬ ਲੱਗਦੀਆਂ ਗੱਲਾਂ ਕਰ ਕਰਨੈਲ ਸਿੰਘ, ਰੱਬ ਲੱਗਦੀਆਂ। ਬਾਈ ਤੈਨੂੰ ਮੈਂ ਠੀਕ ਹੀ ਦੱਸਿਆ ਗਾ, ਤੈਨੂੰ ਪਤਾ ਹੀ ਆ ਹੁਣ
ਘਰ ਦੇ ਹਾਲਾਤਾਂ ਦਾ। ਮੇਰੀ ਗੱਲ ਸੁਣ, ਪੂਰਾ 25 ਲੱਖ ਰੁਪਇਆ ਦਿਓ ਕਿੱਲੇ ਦਾ, ਨਾ ਪੂਰਾ ਘੱਟ ਨਾ ਵੱਧ। ਨਾ ਬਈ, ਇਹ ਤਾਂ ਇਹਨਾਂ ਦਾ ਬਾਹਲਾ ਜ਼ਿਆਦਾ ਘੱਟ ਕਹੀ ਜਾਂਦਾ ਤੂੰ। ਹੋਰ ਕੀ ਚਾਹੁੰਦਾ ਫਿਰ? ਚੱਲ ਬਈ ਤੂੰ ਐਂ ਕਰ, ਬਈ ਤੀਕ ਤਾਂ ਕਰ ਹੀ ਦੇ। ਚੱਲ ਫਿਰ ਠੀਕ ਆ, ਹੋਏ ਤੇਰੇ 30 ਲੱਖ। ਮੈਂ 1-2 ਦਿਨਾਂ 'ਚ ਪੈਸਿਆਂ ਦਾ ਇੰਤਜ਼ਾਮ ਕਰ ਲੈਂਦਾ ਅਤੇ ਨਾਲੇ ਪਟਵਾਰੀ ਤੋਂ ਨੰਬਰ ਲਿਆਊਂਗਾ। ਜੇ ਅੱਜ 8-10 ਲੱਖ ਦਾ ਇੰਤਜ਼ਾਮ ਹੋ ਜਾਂਦਾ ਤਾਂ ਬਾਹਲੀ ਵਧੀਆ ਗੱਲ ਹੋ ਜਾਂਦੀ। ਉਹ ਕੋਈ ਗੱਲ ਨਹੀਂ, ਮੈਂ ਆੜ੍ਹਤੀਏ ਕੋਲ ਜਾ ਆਵਾਂਗਾ, ਇੰਨਾ ਕੁ ਤਾਂ ਹੋ ਹੀ ਜਾਊ। ਠੀਕ ਆ ਬਈ, ਚੱਲ ਧੰਨਵਾਦ ਬਾਈ ਤੇਰਾ, ਤੂੰ ਕਰ ਕੰਮ। ਸਤਿ ਸ਼੍ਰੀ ਅਕਾਲ, ਖੁਸ਼ ਰਹੋ ਖੁਸ਼ ਰਹੋ। ਦੇਖਤੀ ਹੈ, ਮੇਰੇ ਕੋਲ ਜਿਹੜਾ ਮਾੜਾ ਮੋਟਾ ਕੁਝ ਹੈਗਾ ਸੀ ਉਹ ਮੈਂ ਸਾਰਾ ਕੁਝ ਇਕੱਠਾ ਕਰਕੇ ਆਪਣਾ ਦਾਅ 'ਤੇ ਲਾਤਾ। ਹੁਣ ਅੱਗੇ ਤੁਹਾਡੀ ਮਰਜ਼ੀ ਹੈ, ਇਹਨੂੰ ਬਣਾਉਣਾ ਜਾਂ ਗਵਾਉਣਾ। ਇਹ ਕਿਵੇਂ ਦੀਆਂ ਗੱਲਾਂ ਕਰਦਾ ਬਾਪੂ ਤੂੰ? ਫਿਕਰ ਨਾ ਕਰ, ਹੁਣ ਤੇਰੀ ਨੂੰਹ ਨੇ ਬਾਹਰ ਚਲੇ ਜਾਣਾ, ਕੁਝ ਮਹੀਨਿਆਂ ਬਾਅਦ ਹੀ ਮੈਂ ਚਲ ਜੂੰਗਾ ਬਾਪੂ। ਉੱਥੇ ਜਾ ਕੇ ਤੇਰਾ ਪੁੱਤ ਮਿਹਨਤ ਕਰੂਗਾ ਅਤੇ ਗਰੀਬੀ ਦੇ ਬੂਹਿਆਂ ਨੂੰ ਸਦਾ ਲਈ ਬੰਦ ਕਰ ਦੂਗਾ। ਜਾਂਦਾ ਰਿਹਾ ਪੁੱਤਰਾ, ਮੈਨੂੰ ਤੇਰੇ 'ਤੇ ਇਹੀ ਆਸਾਂ ਨੇ। ਕਿਉਂ ਕੀਤਾ ਕੋਈ ਅੰਦਰ ਮਸਤਾ ਯਾਰ? ਮੈਂ ਕਿੱਥੋਂ ਕਰਦਾ ਯਾਰ, ਤੂੰ ਮਾਰ ਦੇ ਘਰੇ ਕੋਈ ਬਹਾਨਾ ਬੁਹਾਨਾ। ਪਹਿਲਾਂ ਵਾਂਗੂ 20-50 ਹਜ਼ਾਰ ਰੁਪਇਆ ਫੜ ਲਿਆ, ਉਹ ਤੂੰ ਫਿਰ ਅੱਜ ਦਾ ਡੰਗ ਲਾ ਯਾਰ। ਆਹ ਵਧੀਆ ਕੀਤਾ ਬਈ, ਜਮਾਂ ਹੀ ਸਰੀਰ ਟੁੱਟੀ ਜਾਂਦਾ ਜੀ। ਤੂੰ ਲਾ ਯਾਰ ਅੱਜ ਦਾ ਡੰਗ। ਸਤਿ ਸ਼੍ਰੀ ਅਕਾਲ, ਕਿਵੇਂ ਹੋ? ਵਧੀਆ ਸਰ, ਵਧੀਆ। ਕਿਰਪਾ ਤੁਹਾਡੀ। ਚਾਹ ਲਉਂਗੇ ਕਿ ਠੰਡਾ ਪੀਓਗੇ? ਨਹੀਂ ਨਹੀਂ ਸਰ, ਥੈਂਕ ਯੂ। ਕਿਵੇਂ ਆਉਣੇ ਹੋਏ ਦੱਸੋ? ਬਸ ਸਰ, ਹੈਪੀ ਗਿੱਲ ਦੇ ਵੀਜ਼ੇ ਬਾਰੇ ਆਇਆ ਸੀ। ਅੱਛਾ ਅੱਛਾ, ਹੈਪੀ ਗਿੱਲ, ਇੱਕ ਮਿੰਟ ਚੈੱਕ ਕਰ ਲੈਣ। ਸਰ ਹਜੇ ਹੈਪੀ ਗਿੱਲ ਦੇ ਵੀਜ਼ਾ ਆਉਣ 'ਚ 10 ਕੁ ਦਿਨ ਲੱਗ ਸਕਦੇ ਆ। ਜਦੋਂ ਵੀ ਸਾਡੇ ਕੋਲ ਵੀਜ਼ਾ ਆਊਗਾ ਅਸੀਂ ਤੁਹਾਨੂੰ ਕਾਲ ਕਰ ਲਵਾਂਗੇ, ਠੀਕ ਹੈ? ਓਕੇ ਸਰ, ਓਕੇ, ਥੈਂਕ ਯੂ ਸਰ। ਵੈਲਕਮ। ਹੈਪੀ? ਹਾਂਜੀ। ਸ਼ਹਿਰ ਗਿਆ ਸੀ ਅੱਜ ਮੈਂ ਵੀਜ਼ਾ ਆਫਿਸ। ਫਿਰ ਕੀ ਕਿਹਾ ਉਹਨਾਂ ਨੇ? ਕਹਿੰਦੇ ਆਹ ਹਫ਼ਤੇ ਵੀਜ਼ਾ ਆ ਜਾਊਗਾ। ਚਲੋ ਵਧੀਆ ਗੱਲ ਹੈ ਫਿਰ। ਤਿਆਰੀ ਹੈ ਤੇਰੀ? ਮੇਰੀ ਤਾਂ ਤਿਆਰੀ ਹੈ, ਤੁਸੀਂ ਆਪਣੀ ਦੱਸੋ। ਹਾਂ, ਸਾਡੀ ਪੂਰੀ ਤਿਆਰੀ ਆ। ਕੀਤੀ ਸੀ ਮੈਂ ਬਾਪੂ ਜੀ ਨਾਲ ਗੱਲ, ਬਾਪੂ ਜੀ ਕਹਿੰਦੇ ਤੁਸੀਂ ਫਿਕਰ ਨਾ ਕਰੋ, ਨਾਲੇ ਪਹਿਲਾਂ ਵੀ ਤਾਂ ਬਾਪੂ ਜੀ ਦੇਖਦੇ ਆਏ ਆ, ਮੈਂ ਤਾਂ ਹੀ ਨਹੀਂ ਬਹੁਤੀ ਗੱਲ ਕੀਤੀ। ਤੁਸੀਂ ਸਾਰਾ ਦਿਨ ਬਾਪੂ ਜੀ ਦੀ ਗੱਲ ਕਰਦੇ ਰਹਿੰਦੇ ਹੋ ਅਤੇ ਬਾਪੂ ਜੀ ਤੁਹਾਡੀ, ਕਦੇ ਹੋਰ ਵੀ ਗੱਲ ਕਰ ਲਿਆ ਕਰੋ ਕੋਈ। ਹੈਪੀ, ਬਾਪੂ ਜੀ ਨੂੰ ਫਿਕਰ ਆਪਣੀ। ਫਿਕਰ ਹੈ ਤਾਂ ਵਿਸ਼ਵਾਸ ਵੀ ਤਾਂ ਰੱਖੋ ਨਾ ਮੇਰੇ 'ਤੇ। ਵਿਸ਼ਵਾਸ ਹੈ ਹੈਪੀ, ਤਾਂ ਹੀ ਤਾਂ ਬਾਪੂ ਜੀ ਨੇ ਸਾਰਾ ਪੈਸਾ ਤੇਰੇ 'ਤੇ ਲਾਤਾ। ਚੱਲ ਛੱਡ, ਤੂੰ ਤਿਆਰੀ ਕਰ ਆਪਣੀ। ਮੇਰੀ ਤਿਆਰੀ ਹੈ, ਤੁਸੀਂ ਆਪਣਾ ਸਾਰਾ ਅਰੇਂਜ ਕਰ ਲਓ ਪੈਸਾ। ਹਾਂਜੀ, ਵੈਰੀ ਗੁੱਡ ਮਾਰਨਿੰਗ ਸਰ, ਵੀਜ਼ਾ ਆ ਗਿਆ ਜੀ। ਥੈਂਕ ਯੂ ਸਰ, ਥੈਂਕ ਯੂ, ਥੈਂਕ ਯੂ। ਹਾਂਜੀ ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਸਰ। ਹਾਂਜੀ ਆਉਣਾ ਸਰ, ਬਸ ਮੈਂ, ਹਾਂਜੀ ਹਾਂਜੀ ਹਾਂਜੀ, ਆਫਿਸ ਆ ਕੇ ਮਿਲਦਾ ਸਰ ਤੁਹਾਨੂੰ ਮੈਂ। ਜੀ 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 ਜੀ, ਓਕੇ, ਥੈਂਕ ਯੂ ਸਰ। ਹੈਪੀ, ਕੰਗ੍ਰੈਚੁਲੇਸ਼ਨ, ਵੀਜ਼ਾ ਆ ਗਿਆ ਤੇਰਾ। ਸੱਚੀ? ਹਾਂ, ਹੁਣੇ ਫੋਨ ਆਇਆ ਸੀ ਵੀਜ਼ਾ ਆਫਿਸ ਤੋਂ। ਫਿਰ ਤੁਸੀਂ ਗਏ ਨਹੀਂ ਲੈਣ? ਬਸ ਜਾਣਾ ਮੈਂ, ਬਾਪੂ ਜੀ ਨੂੰ ਕਰਦੀ ਤਲਾ। ਠੀਕ ਹੈ ਠੀਕ ਹੈ, ਨਾਲੇ ਵਿਚਲ ਆਪਣੀ ਤਿਆਰੀ, ਤੁਸੀਂ ਵੀ ਆਪਣੀ ਤਿਆਰੀ ਰੱਖੋ।
ਲੱਗ ਗਿਆ ਫੋਨ ਤਾਂ ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ दस पुत की गल है बापू ओही गल होगी जिदा डर सी की हो गया दो महीने होने आए ने बापू हैप्पी का कोई अता पता नहीं ना कोई फोन ना कोई मैसेज जे आप इधरों करते हैं तो भी कोई जवाब नहीं आता बापू मैं तो सोच सोच के परेशान हो चुका पुत क्यों फिक्र करदा किसी काम कार चुलझी होनी है जा कोई मुश्किल आ गई होनी है मुश्किल तो बापू अपने ते भी आई हुई है डेढ़ किला सी अपने पल्ले ते ओ भी बेच के आ बैठे हैं हुण तो बापू पिंड वाले भी ताने मेने मार दे बाहर निकलना औखा होया पिया ओ पुत आपां पिंड वाले दा मूँह फड़ सकदे हैं बापू मूँह तो अपने बंद कराए हुए पिंड वाले ने मेरी तो समझ तो बाहर आ बापू की करिए उधर तो अपना कोई जान पछाण दा भी नहीं जिदे हथ सुनेहा घल दिए ओ पुत तो उस बैगरू ते भरोसा रख ਆਪਾਂ ਤਾਂ ਹੋਰ ਕੁਛ ਵੀ ਨਹੀਂ ਕਰ ਸਕਦੇ ਬਸ ਇਕੱਲੀ ਡੀਕ ਹੀ ਕਰ ਸਕਦੇ ਹਾਂ ਹੁਣ ਵਾਹਿਗੁਰੂ ਨੇ ਤਾਂ ਬਾਪੂ ਪਹਿਲਾਂ ਸਾਥ ਨਹੀਂ ਦਿੱਤਾ ਆ ਆਉਂਦਾ ਕਨੇਡਾ ਵਾਲਾ ਹਾਂ ਜੀ ਬਸ ਗਿਆ ਜੀ ਹਾਂ ਜਿਹੜਾ ਡੇਢ ਕਿੱਲੀ ਸੀ ਉਹਦੇ ਵੀ ਰੇਉੜੀਆਂ ਵੱਟਤੀਆਂ ਆ ਇੱਥੋਂ ਜੋਗੀ ਰਹਿ ਗਏ ਕਿਹੜੇ ਦੇਣ ਜੋਗੇ ਨੂੰਹ ਦਾ ਹਜੇ ਤੱਕ ਕੋਈ ਪਤਾ ਸਤਾ ਨਹੀਂ ਵੀ ਕਿੱਥੇ ਹੈ ਕਿੱਥੇ ਨਾ ਹੈ ਪਤਾ ਨਹੀਂ ਚਾਰ ਛਿੱਲੜ ਭੇਜਿਆ ਪਤਾ ਨਹੀਂ ਭੇਜੇ ਮੁੰਡਾ ਸੀ ਇੰਨਾ ਪੜ੍ਹਿਆ ਲਿਖਿਆ ਹੋ ਕੇ ਉਹ ਇੱਥੇ ਧੱਕੇ ਖਾਈ ਜਾਂਦਾ ਗਲੀਆਂ 'ਚ ਹੈ ਜਿਹੜੇ ਪਹਿਲਾਂ ਖਾਣ ਨੂੰ ਚਾਰ ਦਾਣੇ ਹੋਈ ਜਾਂਦੇ ਸੀ ਉਹ ਤੋਂ ਵੀ ਗਏ ਉਹ ਸ਼ੇਰਾ ਕੁੜੀ ਵਾਗੀ ਬਾਹਰ ਅੱਛਾ ਜੀ ਇਹਨੂੰ ਕਿੱਥੇ ਬੁਲਾਊ ਹੁਣ ਇਹ ਵੀ ਸਹੀ ਗੱਲ ਆ ਬਾਈ ਤੇਰੀ ਨਾਲੇ ਐਂ ਨਹੀਂ ਪਤਾ ਹੁਣ ਦੂਜਾ ਵਿਆਹ ਕਰਾਈ ਬੈਠੀ ਹੋਵੇ ਉੱਧਰ ਇਹੀ ਚੱਲਦਾ ਸਾਰਾ ਕੁਛ ਉੱਧਰ ਸਹੀ ਗੱਲ ਆ ਬਾਈ ਹਨਾ ਉੱਧਰ ਕਹਿੰਦੇ ਇਹੋ ਜਿਹਾ ਕੁਛ ਹੀ ਚੱਲਦਾ ਹੋਰ ਤੇਰੀ ਗੱਲ ਠੀਕ ਆ ਬਾਈ ਆ ਇੱਥੋਂ ਜੋਗੀ ਰਹਿ ਗਏ ਜਿਹੜੇ ਦੇਣ ਲੋਕੇ ਮੁੰਡਾ ਸੀ ਇੰਨਾ ਪੜ੍ਹਿਆ ਲਿਖਿਆ ਹੋ ਕੇ ਉਹ ਇੱਥੇ ਗਲੀਆਂ 'ਚ ਧੱਕੇ ਖਾਂਦਾ ਫਿਰਦਾ ਨਾਲੇ ਐ ਨਹੀਂ ਪਤਾ ਹੁਣ ਦੂਜਾ ਵਿਆਹ ਕਰਾਈ ਬੈਠੀ ਹੋਵੇ ਉੱਧਰ ਇਹੀ ਚੱਲਦਾ ਸਾਰਾ ਕੁਛ ਉੱਧਰ ਸਹੀ ਗੱਲ ਆ ਬਾਈ ਹਨਾ ਉੱਧਰ ਕਹਿੰਦੇ ਇਹੋ ਜਿਹਾ ਹੈਪੀ ਹੈਪੀ ਕੀ ਇਹ ਸਭ ਦੋ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਅਤੇ ਤੂੰ ਅੱਜ ਫੋਨ ਕਰ ਰਹੀ ਹੈ ਤੈਨੂੰ ਪਤਾ ਉਰੇ ਕਿੰਨੀ ਫਿਕਰ ਲੱਗੀ ਹੋਈ ਆ ਪਰਿਵਾਰ ਨੂੰ ਨਹੀਂ ਯਾਰ ਮੇਰਾ ਫੋਨ ਲੋਸਟ ਹੋ ਗਿਆ ਸੀ ਦੈਟਸ ਵਾਈ ਮੈਂ ਤੁਹਾਨੂੰ ਕਾਲ ਨਹੀਂ ਕਰ ਸਕੀ ਫੋਨ ਲੋਸਟ ਹੋ ਗਿਆ ਸੀ ਚੱਲ ਮੈਂ ਮੰਨਦਾ ਪਰ ਕਿਸੇ ਹੋਰ ਫੋਨ ਤੋਂ ਇਤਲਾਹ ਕਿੱਦਾਂ ਕਰ ਸਕਦੀ ਸੀ ਤੂੰ ਮੈਂ ਤੇ ਬਾਪੂ ਜੀ ਤਾਂ ਸਾਰਾ ਦਿਨ ਇਹੀ ਗੱਲਾਂ ਕਰਦੇ ਰਹਿੰਦੇ ਹਾਂ ਚੱਲ ਛੱਡ ਇਹ ਦੱਸ ਕਿਵੇਂ ਤੂੰ ਹੋਰ ਹੈਪੀ ਹੁਣ ਤਾਂ ਪਿੰਡ ਦੇ ਤਾਨੇ ਮੇਹਣਿਆਂ ਤੋਂ ਅੱਕੇ ਹੋਏ ਹਾਂ ਹੁਣ ਤਾਂ ਉਡੀਕ ਆ ਕਿਹੜੇ ਵੇਲੇ ਉਰੇ ਤੇਰੇ ਕੋਲ ਆ ਜਾਈਏ ਹਾਂ ਮੈਂ ਬਾਪੂ ਜੀ ਨਾਲ ਕਰਦਾ ਗੱਲ ਠੀਕ ਆ ਖਿਆਲ ਰੱਖੀ ਆਪਣਾ ਅਤੇ ਹਾਂ ਅੱਥ ਨੂੰ ਫੋਨ ਜ਼ਰੂਰ ਕਰ ਲਈ ਬਾਪੂ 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 ਹੈਪੀ ਦਾ ਫੋਨ ਆਇਆ ਸੀ ਸ਼ੁਕਰ ਆ ਵਾਹਿਗੁਰੂ ਉਹਦਾ ਫੋਨ ਗੁੰਮ ਹੋ ਗਿਆ ਸੀ ਬਾਪੂ ਮਤ ਮੈਂ ਤੈਨੂੰ ਕਿਹਾ ਸੀ ਨਾ ਵੀ ਉਹ ਕਿਸੇ ਬਿਪਤਾ 'ਚ ਫਸੀ ਹੋਈ ਬਾਪੂ ਸਹੀ ਕਹਿੰਦਾ ਸੀ ਤੂੰ ਵਾਹਿਗੁਰੂ ਨੇ ਸੁਣ ਲਈ ਬਾਪੂ ਆਪਣੀ ਜਲਦੀ ਵੀਜ਼ਾ ਭੇਜ ਰਹੀ ਆ ਬਾਪੂ ਫਿਰ ਤੇਰਾ ਪੁੱਤ ਵੀ ਬਾਹਰ ਚੱਲ ਜੂਗਾ ਅਤੇ ਆ ਘਰ ਦੀ ਗਰੀਬੀ ਚੱਕੀ ਜਾਊ ਚੱਲ ਫਿਰ ਕਰ ਲੈ ਤਿਆਰੀ ਹਾਂ ਬਾਪੂ ਠੀਕ ਆ ਬਾਪੂ ਮੈਂ ਬਾਜ਼ਾਰ ਜਾ ਕੇ ਆਉਂਦਾ ਹਾਂ ਕੋਈ ਨਾ ਜਾ ਜਾ ਸ਼ੁਕਰ ਆ ਪਰਮਾਤਮਾ ਤੇਰਾ Thank you.
ਇੰਨਾ ਟਾਈਮ ਹੋ ਗਿਆ ਗਿਆ ਨੂੰ, ਨਾ ਕੋਈ ਹਜੇ ਪੈਸਾ ਧੇਲਾ ਨਾ ਕੁਛ ਹੋਰ। ਹੈਲੋ ਉਹ ਕੁਛ ਨਹੀਂ ਹੋਇਆ ਚਾਚਾ, ਥੋੜ੍ਹਾ ਜਿਹਾ ਨਸ਼ਾ ਵੱਧ ਕੀਤਾ ਹੋਇਆ। ਨਸ਼ਾ? ਆਹੋ, ਇਹਦੇ ਨਾਲ ਦੇ ਮੁੰਡੇ ਮੇਰੇ ਘਰੇ ਛੱਡ ਗਏ ਸੀਗੇ, ਨਾਲੇ ਕਹਿੰਦੇ ਵੀ ਇਹਦਾ ਯੂਨੀਵਰਸਿਟੀ 'ਚੋਂ ਨਾਂ ਕੱਟਤਾ। ਨਾਂ ਵੀ ਕੱਟਿਆ ਗਿਆ? ਬਾਕੀ ਤੂੰ ਹੁਣ ਆਪ ਦੇਖ ਲਈ ਚਾਚਾ। ਇਹ ਤਾਂ ਲੋਕਾਂ ਦੀਆਂ ਕਹੀਆਂ ਸੱਚ ਹੋਣ ਲੱਗ ਗਈਆਂ। ਸਾਰੇ ਸੁਪਨਿਆਂ 'ਤੇ ਪਾਣੀ ਫੇਰਤਾ ਇਸਨੇ। ਕੇਂਦਰ, ਉਹ ਪੁੱਤ ਕੇਂਦਰ, ਮੈਂ ਤੈਨੂੰ ਕੀ ਸੋਚ ਕੇ ਚੰਡੀਗੜ੍ਹ ਪੜ੍ਹਨ ਭੇਜਿਆ ਤੇ ਤੂੰ ਆਹ ਕੀ ਲੈ ਕੇ ਆ ਗਿਆ? ਕੀ ਬਣ ਕੇ ਆ ਗਿਆ ਮੇਰਾ ਪੁੱਤਰਾ ਕਿੰਦਰ? ਮੈਨੂੰ ਇਹ ਆਸ ਨਹੀਂ ਸੀ ਤੇਰੇ ਤੋਂ ਬਾਪੂ। ਪੈਸੇ ਦੇ ਦੇ, ਮੇਰਾ ਸਰੀਰ ਟੁੱਟ ਜਾਂਦਾ। ਉਹ ਮੈਂ ਕਿੱਥੋਂ ਦੇ ਦਾਂ ਤੈਨੂੰ ਪੈਸੇ? ਮੈਂ ਤਾਂ ਪਹਿਲੀ ਬੈਂਕਾਂ ਤੋਂ ਕਰਜ਼ੇ ਚੱਕ ਕੇ ਤੇਰੀ ਪੜ੍ਹਾਈ ਵਾਸਤੇ ਭੇਜਦਾ ਰਿਹਾ। ਮਰਜੂ ਬਾਪੂ ਮੈਂ। ਜੇ ਹੁਣ ਬਾਹਰ ਚਲਾ ਗਿਆ ਤਾਂ ਮੇਰਾ ਨੱਕ ਵੜਾਓ। ਉਹ ਰੁਕ ਜਾ, ਮੈਂ ਕੋਈ ਕਰਦਾ ਇੰਤਜ਼ਾਮ। ਆ ਜਾ ਵਾਪਸ। ਜੰਟ ਜੀ, ਓਏ ਆ ਜਾਓ ਵੀ ਆ ਜਾਓ। ਕੌਣ ਹੋ? ਇਹ ਤਾਂ ਬੈਂਕ ਵਾਲੇ ਲੱਗਦੇ। ਸਤਿ ਸ਼੍ਰੀ ਅਕਾਲ ਜੀ। ਗੁਰਜੰਟ ਸਿੰਘ ਜੀ, ਤੁਸੀਂ ਲੈ ਕੇ 35 ਲੱਖ ਦਾ ਲੋਨ ਅਤੇ ਮੁੜ ਕੇ ਬੈਂਕ ਨੂੰ ਮੂੰਹ ਨਹੀਂ ਦਿਖਾਇਆ। ਉਹ ਜੀ ਮੈਂ ਕੀ ਮੈਂ ਲਾਈਏ ਕਿ ਦੱਬਣ ਦਾ ਇਰਾਦਾ ਹੁਣ? ਨਹੀਂ ਜੀ, ਮੈਂ ਕੱਲ੍ਹ ਆਉਣ ਹੀ ਲੱਗਿਆ ਸੀ ਥੋੜ੍ਹਾ ਪੈਸਿਆਂ ਦਾ। ਬਸ ਹੁਣ ਤੁਹਾਨੂੰ ਆਉਣ ਦੀ ਲੋੜ ਨਹੀਂ, ਅਸੀਂ ਸਾਰਾ ਅਰੇਂਜਮੈਂਟ ਕਰਕੇ ਲੈ ਕੇ ਆਏ ਹਾਂ। ਤੁਹਾਡੇ ਘਰ ਦੀ ਹੋਣ ਲੱਗੀ ਆ ਨਿਲਾਮੀ।
ਸਮਾਨ ਲੈ ਅੰਦਰ ਚੱਲ ਪੁੱਤ ਛੇਤੀ ਚੱਲ ਇਹ ਜ਼ੁਲਮ ਨਾ ਕਰੋ ਜੀ ਜ਼ੁਲਮ ਨਾ ਕਰੋ ਅਸੀਂ ਹੁਣ ਕੁਛ ਨਹੀਂ ਕਰ ਸਕਦੇ ਸੁਖ ਪੁੱਤ ਤੂੰ ਘਬਰਾਣਾ ਚਾਚਾ ਕੌਣ ਹੋ ਤੁਸੀਂ ਦੇਖੋ ਵੀਰ ਜੀ ਅਸੀਂ ਬੈਂਕ ਤੋਂ ਹਾਂ ਇਹਨਾਂ ਨੇ ਬੈਂਕ ਤੋਂ ਲੋਨ ਲਿਆ ਸੀ ਹਜੇ ਤੱਕ ਵਿਆਜ ਵੀ ਵਾਪਸ ਨਹੀਂ ਕੀਤਾ ਤੁਸੀਂ ਫਿਕਰ ਨਾ ਕਰੋ ਕੋਈ ਨਾ ਛੋਟੇ ਵੀਰ ਹੁਣ ਆਪਣਾ ਸੁੱਖ ਆ ਗਿਆ ਤੈਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਆ ਮੇਰੇ ਅਕਾਊਂਟ ਦਾ ਚੈੱਕ ਆ ਜਿੰਨੀ ਤੁਹਾਡੀ ਅਮਾਊਂਟ ਬਣਦੀ ਆ ਫਿਲ ਕਰ ਲਓ ਪੂਰਾ 35 ਲੱਖ ਤੁਸੀਂ ਜਾ ਸਕਦੇ ਧੰਨਵਾਦ ਠੀਕ ਹੈ ਉਹ ਸੁਖ ਪੁੱਤ ਮੈਂ ਤੇਰਾ ਦੇਣਾ ਕਿਵੇਂ ਦੇਊਂ ਅੱਜ ਜੇ ਤੂੰ ਵੇਲੇ ਸਿਰ ਨਾ ਆਉਂਦਾ ਤਾਂ ਸਾਰਾ ਪਿੰਡ ਮੈਨੂੰ ਤੂੰ ਤੂੰ ਕਰਦਾ ਉਹ ਨਹੀਂ ਚਾਚਾ ਉਹ ਗੁਰਜੰਟਾ ਤੂੰ ਆਪ ਹੀ ਤਾਂ ਕਹਿੰਦਾ ਹੁੰਦਾ ਸੀ ਵੀ ਟਾਈਮ ਤੇ ਆਪਣੀ ਆਪਣੇ ਦੇ ਕੰਮ ਆਉਂਦਾ ਪਰ ਵੀਰ ਮੈਂ ਤਾਂ ਆਪਣੇ ਵਾਲੀ ਕੋਈ ਗੱਲ ਨਾ ਕੀਤੀ ਮੈਂ ਤਾਂ ਹਮੇਸ਼ਾ ਤੁਹਾਡੇ ਜੜਾਂ 'ਚ ਦਾਤੀ ਫੇਰਦਾ ਰਿਹਾ ਮੈਨੂੰ ਮਾਫ ਕਰ ਦੀ ਗੱਲ ਉਹ ਨਹੀਂ ਗੁਰਜੰਟ ਕਿਹੋ ਜਿਹੀਆਂ ਗੱਲਾਂ ਕਰਦਾ ਮੈਂ ਇਸ ਲਾਇਕ ਨਹੀਂ ਸੀ ਬਾਈ ਹੈਲੋ ਦੋਸਤੋ ਤੁਸੀਂ ਹੁਣੇ ਹੁਣੇ ਸਾਡੀ ਸ਼ੋਰਟ ਮੂਵੀ ਦੇਖੀ ਹੈ ਆਸ ਕਰਦਾ ਤੁਹਾਨੂੰ ਪਸੰਦ ਆਈ ਹੋਊਗੀ ਜੇ ਪਸੰਦ ਆਈ ਹੈ ਤਾਂ ਲਾਇਕ ਕਮੈਂਟ ਕਰਕੇ ਜ਼ਰੂਰ ਦੱਸਿਓ ਸੋ ਅਸੀਂ ਇਸ ਵੀਡੀਓ ਵਿੱਚ ਇਹੀ ਮੈਸੇਜ ਦਿੱਤਾ ਵੀ ਹਮੇਸ਼ਾ ਸਾਰੀਆਂ ਬਾਹਰ ਜਾਣ ਵਾਲੀਆਂ ਕੁੜੀਆਂ ਗਲਤ ਨਹੀਂ ਹੁੰਦੀਆਂ ਬਹੁਤ ਕੁੜੀਆਂ ਆਪਦਾ ਘਰ ਵੀ ਵਸਾ ਲੈਂਦੀਆਂ ਨੇ ਅਤੇ ਇਸੇ ਤਰ੍ਹਾਂ ਸਾਰੇ ਮੁੰਡੇ ਵੀ ਗਲਤ ਨਹੀਂ ਹੁੰਦੇ ਬਹੁਤ ਸਾਰੇ ਮੁੰਡੇ ਆਪਦਾ ਮਾਪਿਆਂ ਦਾ ਸਹਾਰਾ ਬਣਦੇ ਆ ਬਾਹਰ ਜਾਣ ਵਾਲੇ ਕੁੜੀਆਂ ਮੁੰਡੇ ਸਾਰੇ ਗਲਤ ਨਹੀਂ ਹੁੰਦੇ ਕਿਸੇ ਦਾ ਮਾੜਾ ਨਾ ਸੋਚੋ ਕਿਉਂਕਿ ਰੱਬ ਤਾਂ ਸਭ ਨੂੰ ਦੇਖਦਾ ਹੀ ਹੈ